ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਚੇਤਾਵਨੀ ਦਿੰਦਿਆਂ ਆਖਿਆ ਕਿ ਓਮਿਕਰੋਨ ਵੇਰੀਐਂਟ ਤੇ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਇੱਕ ਵਾਰ ਫਿਰ ਕੋਵਿਡ-19 ਦੇ ਮਾਮਲਿਆਂ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ ਹੈ। 10 ਦੱਖਣੀ ਅਫਰੀਕੀ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਯਾਤਰੀਆਂ ਲਈ ਕਿਸੇ ਤੀਸਰੇ ਦੇਸ਼ ਤੋਂ ਕੋਵਿਡ ਟੈਸਟ ਕਰਵਾ ਕੇ ਆਉਣ ਵਾਲੀ ਸ਼ਰਤ ਦੀ ਕਈ ਪਾਸਿਓਂ ਆਲੋਚਨਾ ਹੋ ਰਹੀ ਸੀ। ਡੂਬ ਨੇ ਕਿਹਾ ਕਿ ਓਮਿਕਰੋਨ ਵੇਰੀਐਂਟ ਡੈਲਟਾ ਨਾਲੋਂ 2 ਤੋਂ 3 ਗੁਣਾ ਵਧੇਰੇ ਤੇਜ਼ੀ ਨਾਲ ਫੈਲਣ ਵਾਲਾ ਮੰਨਿਆ ਜਾ ਰਿਹਾ ਤੇ ਬਗੈਰ ਵੈਕਸੀਨ ਵਾਲੇ ਲੋਕਾਂ ਨੂੰ ਇਸ ਦੀ ਲਪੇਟ ਵਿੱਚ ਆਉਣ ਦਾ ਵਧੇਰੇ ਖਤਰਾ ਹੈ। ਹਸਪਤਾਲ ਦੇ ਵਿੱਚ 25 ਹੋਰ ਮਰੀਜ਼ ਦਾਖਲ ਹੋਏ, ਜਿਸ ਨਾਲ ਕੋਵਿਡ ਕਾਰਨ ਹਸਪਤਾਲ ਵਿੱਚ ਭਰਤੀ ਹੋਏ ਕੁੱਲ ਮਰੀਜ਼ਾਂ ਦੀ ਗਿਣਤੀ 300 ਤੱਕ ਹੋ ਗਈ ਹੈ। ਜਨਵਰੀ ਵਿੱਚ 60 ਸਾਲ ਅਤੇ ਉਸ ਤੋਂ ਵੱਧ ਉਮਰ ਦੇ ਲੋਕਾਂ ਲਈ ਤੀਸਰੀ ਡੋਜ਼ ਉਪਲਬਧ ਹੋਵੇਗੀ, ਪਰ ਪੇਅਰ ਦੇ ਅਨੁਸਾਰ ਜੇ ਵੈਕਸੀਨ ਦੇਣ ਵਾਲਿਆਂ ਦੀ ਗਿਣਤੀ ਵਧਦੀ ਤਾਂ ਅਜਿਹਾ ਪਹਿਲਾਂ ਵੀ ਕੀਤਾ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ। ਤੇ ਇਸ ਪੇਸ਼ਕਸ਼ ਦੇ ਵਿੱਚ ਗੱਲਬਾਤ ਕਰਾਂਗੇ ਵੇਰੀਐਂਟ ਦੇ ਬਾਰੇ ਜਿਹੜਾ ਲਗਾਤਾਰ ਵਧਦਾ ਜਾ ਰਿਹਾ, ਆਪਣਾ ਕਹਿਰ ਮਚਾ ਰਿਹਾ। ਉਧਰ ਕਿਊਬੈਕ ਦੇ ਹੈਲਥ ਮਿਨਿਸਟਰ ਨੇ ਕ੍ਰਿਸਟੀਅਨ ਡੂਬ, ਉਹਨਾਂ ਨੇ ਸੂਬੇ ਦੇ ਇੰਪਲੋਇਰਸ ਨੂੰ ਆਪਣੇ ਮੁਲਾਜ਼ਮਾਂ ਲਈ ਘਰੋਂ ਕੰਮ ਕਰਨ ਦਾ ਪ੍ਰਬੰਧ ਕਰਨ ਦੇ ਲਈ ਆਖ ਦਿੱਤਾ ਹੈ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਅਸੀਂ ਫਿਰ ਤੋਂ 2020 ਦੀ ਸ਼ੁਰੂਆਤ ਦੇ ਵਿੱਚ ਹੋਈਏ, ਜਦੋਂ ਵਰਕ ਫਰਮ ਹੋਮ ਦੇ ਆਰਡਰ ਜਾਰੀ ਹੋਏ ਸੀ। ਪਿਛਲੇ ਹਫ਼ਤੇ ਕੋਵਿਡ ਕੇਸਾਂ ਵਿੱਚ ਆਏ ਉਛਾਲ ਤੇ ਹਸਪਤਾਲ ਦਾਖਲਿਆਂ ਵਿੱਚ ਹੋਏ ਵਾਧੇ ਤੋਂ ਬਾਅਦ ਕਿਊਬੈਕ ਸਰਕਾਰ ਨੇ ਲੋਕਾਂ ਨੂੰ ਦੁਬਾਰਾ ਵਰਕ ਫਰਮ ਹੋਮ ਯਾਨੀ ਘਰੋਂ ਕੰਮ ਕਰਨ ਦੀ ਅਪੀਲ ਕਰ ਦਿੱਤੀ ਹੈ। ਨਾਲ ਹੀ ਇਸ ਸਥਿਤੀ ਦੇ ਮੱਦੇਨਜ਼ਰ ਫਾਰਮੇਸੀਆਂ ਨੂੰ 10 ਮਿਲੀਅਨ ਰੈਪਿਡ ਟੈਸਟ ਕਿਟਸ ਵੰਡਣ ਦਾ ਵੀ ਐਲਾਨ ਕਰ ਦਿੱਤਾ। ਹੈਲਥ ਮਿਨਿਸਟਰ ਕ੍ਰਿਸਟੀਅਨ ਡੂਬ ਦੇ ਮੁਤਾਬਕ ਹੈਲਥ ਅਧਿਕਾਰੀ ਛੁੱਟੀਆਂ ਦੇ ਸੀਜ਼ਨ ਤੋਂ ਪਹਿਲਾਂ ਓਮਿਕਰੋਨ ਦੇ ਸੰਭਾਵੀ ਪ੍ਰਭਾਵ ਤੇ ਮੌਜੂਦਾ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਫਿਲਹਾਲ 20 ਲੋਕਾਂ ਦੇ ਇਕੱਠੇ ਹੋਣ ਦੀ ਆਗਿਆ, ਪਰ ਮਿਨਿਸਟਰ ਡੂਬ ਨੇ ਅਜੇ ਇਹ ਨਹੀਂ ਦੱਸਿਆ ਕਿ ਇਸ ਗਿਣਤੀ ਵਿੱਚ ਇਕੱਠ ਦੀ ਇਜਾਜ਼ਤ ਜਾਰੀ ਰਹੇਗੀ ਜਾਂ ਨਹੀਂ। ਉਹਨਾਂ ਐਲਾਨ ਕੀਤਾ ਕਿ ਇੰਪਲੋਇਰਸ ਫੌਰੀ ਤੌਰ ਤੇ ਆਪਣੇ ਮੁਲਾਜ਼ਮਾਂ ਲਈ ਘਰੋਂ ਕੰਮ ਕਰਵਾਏ ਜਾਣ ਨੂੰ ਤਰਜੀਹ ਦੇਣ। ਡੂਬ ਨੇ ਫਾਰਮੇਸੀਜ਼ ਨੂੰ 10 ਮਿਲੀਅਨ ਰੈਪਿਡ ਟੈਸਟ ਕਿਟਸ ਮੁਹੱਈਆ ਕਰਵਾਉਣ ਦਾ ਵੀ ਐਲਾਨ ਕੀਤਾ, ਤਾਂ ਕਿ ਆਮ ਆਬਾਦੀ ਦੇ ਲਈ 1900 ਫਾਰਮੇਸੀਆਂ ਤੇ ਕੋਵਿਡ ਟੈਸਟ ਉਪਲਬਧ ਹੋਵੇ। ਲੋਕ 30 ਦਿਨਾਂ ਵਿੱਚ 5 ਵਾਰ ਮੁਫਤ ਕੋਵਿਡ ਟੈਸਟ ਕਰਵਾ ਸਕਣਗੇ। ਡੂਬ ਮੁਤਾਬਕ ਹੈਲਥ ਅਧਿਕਾਰੀਆਂ ਨੂੰ ਕਿਊਬੈਕ ਵਿੱਚ ਸੀਮਿਤ ਤਾਦਾਦ ਦੇ ਵਿੱਚ ਓਮਿਕਰੋਨ ਵੇਰੀਐਂਟ ਦੇ ਮਾਮਲੇ ਡਿਟੈਕਟ ਹੋਏ ਨੇ। ਹਾਲਾਂਕਿ ਹੈਲਥ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਥਿਤੀ ਦਾ ਘੱਟ ਅੰਦਾਜ਼ਾ ਲੱਗੇ ਹੋਣ ਦੀ ਸੰਭਾਵਨਾ ਵੀ ਹੈ। ਉਹਨਾਂ ਆਖਿਆ ਕਿ ਹੈਲਥ ਮਾਹਰ ਇਸ ਗੱਲ ਤੇ ਸਹਿਮਤ ਨੇ ਕਿ ਓਮਿਕਰੋਨ ਵੇਰੀਐਂਟ ਡੈਲਟਾ ਵੇਰੀਐਂਟ ਦੇ ਮੁਕਾਬਲੇ ਵਧੇਰੇ ਤੇਜ਼ੀ ਨਾਲ ਫੈਲਦਾ ਹੈ। ਡੂਬ ਨੇ ਕਿਹਾ ਕਿ ਓਮਿਕਰੋਨ ਵੇਰੀਐਂਟ ਡੈਲਟਾ ਨਾਲੋਂ 2 ਤੋਂ 3 ਗੁਣਾ ਵਧੇਰੇ ਤੇਜ਼ੀ ਨਾਲ ਫੈਲਣ ਵਾਲਾ ਮੰਨਿਆ ਜਾ ਰਿਹਾ ਤੇ ਬਗੈਰ ਵੈਕਸੀਨ ਵਾਲੇ ਲੋਕਾਂ ਨੂੰ ਇਸ ਦੀ ਲਪੇਟ ਵਿੱਚ ਆਉਣ ਦਾ ਵਧੇਰੇ ਖਤਰਾ ਹੈ। There has been a significant increase in cases in the past few weeks. Hospitalization have also started to rise, and as you know, this is one of the main things that we watch. On Omicron, for the moment, we would still have a limited number in Quebec, but the real situation is probably underestimated. We will once again screen all cases today to see the level of community contagion. Given the increase in cases, we want to speed up the booster dose. Therefore, we will be reestablishing mass vaccination sites and reopening some appointment slots, but we also need additional employees. We are looking for 500 vaccinators and administrative staff. So if you are available, please come and help us as you've been doing in the last year. Public Health also recommend 2 additional preventive measures. First, employers are asked to work from home employers are asked to say to employees to work from home until further notice. And secondly, Public Health recommends the obligation to wear a mask in common area of all RPAs. Now, on rapid tests, we asked the federal government for a minimum of 10 million. We also insisted on receiving the quantity of rapid tests
in proportion of the population. We are therefore announcing that as of next Monday, we will be able to begin distribution of rapid tests to our population in nearly 1,900 pharmacies or drugstores. And this will be done on a free basis. People will be able to receive 5 tests per person per 30 days. On Monday, part of the population will have access to these tests, but the more the federal government sends us, the more we can offer to Quebecers. ਮਿਨਿਸਟਰ ਦੇ ਮੁਤਾਬਿਕ ਸੂਬੇ ਦੀ ਯੋਗ ਆਬਾਦੀ ਵਿੱਚ ਸਿਰਫ ਤੇ ਸਿਰਫ 10% ਅਜਿਹੇ ਨੇ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਤੇ ਨਵੇਂ ਕੇਸਿਸ ਤੇ ਹਸਪੀਟਲ ਦਾਖਲਿਆਂ ਦੇ ਜ਼ਿਆਦਾਤਰ ਗਿਣਤੀ ਇਹਨਾਂ ਲੋਕਾਂ ਦੀ ਹੈ। ਹਸਪਤਾਲ ਦੇ ਵਿੱਚ 25 ਹੋਰ ਮਰੀਜ਼ ਦਾਖਲ ਹੋਏ ਜਿਸ ਨਾਲ ਕੋਵਿਡ ਕਾਰਨ ਹਸਪਤਾਲ ਵਿੱਚ ਭਰਤੀ ਹੋਏ ਕੁੱਲ ਮਰੀਜ਼ਾਂ ਦੀ ਗਿਣਤੀ 300 ਤੱਕ ਹੋ ਗਈ ਹੈ। 75 ਮਰੀਜ਼ ICU ਦੇ ਵਿੱਚ ਨੇ। ਡੂਬਨੇ ਆਉਣ ਦੇ ਦਿਨਾਂ ਦੇ ਵਿੱਚ ਇਹ ਗਿਣਤੀ ਵਧਣ ਦਾ ਖਦਸ਼ਾ ਜ਼ਾਹਰ ਕਰਦਿਆਂ ਲੋਕਾਂ ਨੂੰ ਵੈਕਸੀਨ ਲੈਣ ਦੀ ਅਪੀਲ ਕੀਤੀ ਹੈ। ਮਿਨਿਸਟਰ ਡੂਬ ਨੇ ਕਿਹਾ ਕਿ ਅਗਲੇ ਕੁਝ ਹਫ਼ਤਿਆਂ ਖਾਸ ਕਰਕੇ ਛੁੱਟੀਆਂ ਤੋਂ ਬਾਅਦ ਹਸਪੀਟਲ ਦਾਖਲਿਆਂ ਵਿੱਚ ਵਾਧਾ ਹੋਵੇਗਾ। ਕਿਊਬੈਕ ਦੇ ਵਿੱਚ ਵੈਕਸੀਨੇਸ਼ਨ ਮੁਹਿੰਮ ਦੇ ਮੁਖੀ ਡੈਨੀਅਲ ਪੇਅਰ ਨੇ ਕਿਹਾ ਕਿ ਲੋਕਾਂ ਨੂੰ ਵੈਕਸੀਨ ਦੇਣ ਦੇ ਲਈ ਹੋਰ ਸਟਾਫ ਭਰਤੀ ਕੀਤਾ ਜਾ ਰਿਹਾ ਹੈ ਤੇ ਜਨਵਰੀ ਵਿੱਚ ਵੈਕਸੀਨ ਦੀ ਤੀਸਰੀ ਡੋਜ਼ ਦੀ ਮੁਹਿੰਮ ਤੋਂ ਪਹਿਲਾਂ ਵੈਕਸੀਨੇਟਰਸ ਦੀ ਗਿਣਤੀ ਵਿੱਚ ਵਾਧਾ ਹੋਣ ਦੀ ਉਮੀਦ ਹੈ। ਸੂਬੇ ਦੀ ਫਿਲਹਾਲ ਪ੍ਰਤੀ ਹਫ਼ਤੇ 3 ਲੱਖ ਲੋਕਾਂ ਨੂੰ ਵੈਕਸੀਨ ਦੇਣ ਦੀ ਸਮਰੱਥਾ ਹੈ ਪਰ ਪੇਅਰ ਨੇ ਕਿਹਾ ਕਿ ਇਸ ਸਮਰੱਥਾ ਨੂੰ ਜਨਵਰੀ ਤੱਕ ਦੁੱਗਣੀ ਕਰਨ ਦਾ ਟੀਚਾ ਹੈ। ਉਹਨਾਂ ਦੱਸਿਆ ਕਿ ਫਿਲਹਾਲ 5 ਤੋਂ 11 ਸਾਲ ਦੀ ਉਮਰ ਵਰਗ ਨੂੰ ਵੈਕਸੀਨ ਦੇਣਾ ਮੁੱਖ ਤਰਜੀਹ ਹੈ ਤੇ ਨਾਲ ਹੀ 70 ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਤੀਸਰੀ ਡੋਜ਼ ਦੇ ਲਈ ਅਪਾਇੰਟਮੈਂਟ ਬੁੱਕ ਕਰਵਾਉਣ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। In the last 30 days, we had 30,000 new cases of COVID. More than half of those 30,000 cases were unvaccinated people. Okay? So already, but they only represent 10% of the population now. So if there is a message in terms of cases, and I'm just talking cases, is there's still a big impact of the unvaccinated right now. And if you follow the chain going from cases to hospitalization and to intensive care, 65% are unvaccinated. You see what I'm saying? So it's very clear that it's not only one thing, but the big element is hospitalization and intensive care. And that's the reason I said in French earlier, I know that unvaccinated people can change their mind. And if they look at the chance they have today, given that we are 3 months into the winter for the next 3 months, that we're going to be inside, there will be parties, and on top, this Omicron is coming. If they have the chance, they should go and get vaccinated. ਦਸੰਬਰ ਦੇ ਵਿੱਚ ਤੀਸਰੀ ਡੋਜ਼ ਦੇ ਲਈ ਹੈਲਥ ਵਰਕਰਸ ਨੂੰ ਤਰਜੀਹੀ ਸੂਚੀ ਵਿੱਚ ਰੱਖਿਆ ਗਿਆ ਹੈ ਤਾਂ ਕਿ ਉਹ ਕੰਮ ਤੇ ਆ ਸਕਣ। ਜਨਵਰੀ ਵਿੱਚ 60 ਸਾਲ ਅਤੇ ਉਸ ਤੋਂ ਵੱਧ ਉਮਰ ਦੇ ਲੋਕਾਂ ਲਈ ਤੀਸਰੀ ਡੋਜ਼ ਉਪਲਬਧ ਹੋਵੇਗੀ ਪਰ ਪੇਅਰ ਦੇ ਅਨੁਸਾਰ ਜੇ ਵੈਕਸੀਨ ਦੇਣ ਵਾਲਿਆਂ ਦੀ ਗਿਣਤੀ ਵਧਦੀ ਤਾਂ ਅਜਿਹਾ ਪਹਿਲਾਂ ਵੀ ਕੀਤਾ ਜਾ ਸਕਦਾ ਹੈ। ਮੌਂਟਰੀਅਲ ਦੇ ਵਿੱਚ ਹੁਣ ਤੱਕ ਓਮਿਕਰੋਨ ਦੇ 14 ਮਾਮਲਿਆਂ ਦੀ ਪੁਸ਼ਟੀ ਹੋ ਚੁੱਕੀ ਹੈ ਜਿਸ ਵਿੱਚ ਸਿਰਫ 5 ਕੇਸ ਵਿਦੇਸ਼ੀ ਯਾਤਰਾ ਦੇ ਨਾਲ ਜੁੜੇ ਨੇ। ਮਾਹਰਾਂ ਦੇ ਅਨੁਸਾਰ ਇਸ ਹਿਸਾਬ ਦੇ ਨਾਲ ਫਿਲਹਾਲ ਇਸ ਵੇਰੀਐਂਟ ਦਾ ਲੋਕਲ ਪਸਾਰ ਸੀਮਿਤ ਹੈ। Public health is not only preventing cases of the disease, is also to making sure that people are in good health and they will collaborate and participate. You know, if you're too strict, you can have a big side effects. If you're too low, and what we said, and I want to say that to you in English because I told that in French, it's a maximum to go to 20 if everybody is vaccinated. If there is an unvaccinated person in that group, we don't recommend being at 20. It's 10 is even too much. And based on your own evaluation of your risk, based on your tolerance of risk, you could decide to do a lower kind of party. Just for example, I told I was supposed to be 15. I decided to go be to 7 just because I've got a brother-in-law and which are over 70, and I don't want them to get to the intensive care in February because of this party. So I think we are trying to giving people some responsibility to decide. Even if I say 10, there's going to be people who are going to do a 40-person party. You know, and comparing to other provinces, if we look at that,
We are the ones who kept most of the passeport vaccinal everywhere, limits in restaurants. So we are not so permissive, but we think that the holidays is a period where people want to come together, but they must manage this by themselves too. ਪਰ ਇਨ੍ਹਾਂ ਸਰਦੀਆਂ ਵਿੱਚ ਜੇ ਕੋਵਿਡ-19 ਕਾਰਨ ਮਾਮਲੇ ਇੱਕ ਵਾਰ ਫਿਰ ਵਧਦੇ ਨੇ ਤਾਂ ਫੈਡਰਲ ਸਰਕਾਰ ਕੈਨੇਡੀਅਨਸ ਦੀ ਆਰਥਿਕ ਮਦਦ ਜ਼ਰੂਰ ਕਰੇਗੀ। ਇਹ ਗੱਲ ਫੈਡਰਲ ਸਰਕਾਰ ਨੇ ਆਖੀ ਹੈ। ਇੱਕ ਇੰਟਰਵਿਊ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਚੇਤਾਵਨੀ ਦਿੰਦਿਆਂ ਆਖਿਆ ਕਿ ਓਮਿਕਰੋਨ ਵੇਰੀਐਂਟ ਤੇ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਇੱਕ ਵਾਰ ਫਿਰ ਕੋਵਿਡ-19 ਦੇ ਮਾਮਲਿਆਂ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ ਹੈ। ਉਹਨਾਂ ਆਖਿਆ ਕਿ ਛੁੱਟੀਆਂ ਦੇ ਮਾਹੌਲ ਵਿੱਚ ਇਨ੍ਹਾਂ ਮਾਮਲਿਆਂ ਵਿੱਚ ਹੋਰ ਵਾਧਾ ਹੋਣ ਦਾ ਖਤਰਾ ਹੈ। ਅਗਾਂਹ ਲਾਕਡਾਊਨਸ ਦੀ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਟਰੂਡੋ ਨੇ ਸੰਕੇਤ ਦਿੱਤਾ ਕਿ ਭਵਿੱਖ ਵਿੱਚ ਲੋੜ ਪੈਣ ਉੱਤੇ ਸਰਕਾਰ ਆਰਥਿਕ ਮਦਦ ਮੁੜ ਮੁਹੱਈਆ ਕਰਵਾ ਸਕਦੀ ਹੈ। ਉਹਨਾਂ ਆਖਿਆ ਕਿ ਹਾਊਸ ਆਫ ਕਾਮਨਸ ਦੇ ਵਿੱਚ ਅਸੀਂ ਇਸ ਸਬੰਧ ਵਿੱਚ ਬਿੱਲ ਵੀ ਪੇਸ਼ ਕੀਤਾ ਹੋਇਆ ਤਾਂ ਕਿ ਇਹ ਯਕੀਨੀ ਬਣਾਇਆ ਜਾ ਸਕੇ ਕਿ ਜੇ ਲੋਕਾਂ ਨੂੰ ਔਖਾ ਸਮਾਂ ਮੁੜ ਦੇਖਣਾ ਪੈਂਦਾ ਤੇ ਜੇ ਹੋਰ ਪਾਬੰਦੀਆਂ ਦੀ ਲੋੜ ਮਿਊਨਿਸਪੈਲਿਟੀਜ਼ ਨੂੰ ਜਾਂ ਰੀਜਨਸ ਨੂੰ ਪੈਂਦੀ ਹੈ ਤਾਂ ਅਸੀਂ ਪਹਿਲਾਂ ਵਾਂਗ ਹੀ ਖੁੱਲ੍ਹ ਕੇ ਲੋਕਾਂ ਦੀ ਮਦਦ ਕਰ ਸਕੀਏ। ਤੁਹਾਨੂੰ ਇੱਥੇ ਦੱਸ ਦਈਏ ਕਿ ਹਾਊਸ ਆਫ ਕਾਮਨਸ ਵਿੱਚ ਲਿਬਰਲਸ ਦੇ ਵੱਲੋਂ ਪੇਸ਼ $7.4 ਬਿਲੀਅਨ ਦੇ ਏਡ ਬਿੱਲ ਨੂੰ C2 ਦਾ ਨਾਂ ਦਿੱਤਾ ਗਿਆ ਤੇ ਲਿਬਰਲਸ ਦਾ ਪ੍ਰਸਤਾਵ ਪੈਂਡੈਮਿਕ ਏਡ ਨੂੰ ਮਈ 2022 ਤੱਕ ਵਧਾਉਣ ਦਾ ਤਾਂ ਕਿ ਸੰਘਰਸ਼ ਕਰ ਰਹੇ ਬਿਜ਼ਨੈਸਿਸ ਦੀ ਮਦਦ ਹੋ ਸਕੇ। ਇਸ ਬਿੱਲ ਵਿੱਚ ਵਾਇਰਸ ਦੇ ਮੁੜ ਸਿਰ ਚੁੱਕਣ ਦੀ ਸੂਰਤ ਦੇ ਵਿੱਚ ਵਰਕਰਸ ਨੂੰ ਹਫ਼ਤੇ ਦੇ $300 ਦੇਣ ਦੀ ਗੱਲ ਵੀ ਆਖੀ ਗਈ ਹੈ। ਲਿਬਰਲਸ ਇਹ ਵੀ ਚਾਹੁੰਦੇ ਨੇ ਕਿ ਇਹ ਬਿੱਲ ਇਸ ਹਫ਼ਤੇ ਦੇ ਅੰਤ ਤੋਂ ਪਹਿਲਾਂ ਹੀ ਮਨਜ਼ੂਰ ਹੋ ਜਾਵੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਜਦੋਂ ਬੂਸਟਰਸ ਦੀ ਗੱਲ ਆਉਂਦੀ ਹੈ ਤਾਂ ਸਰਕਾਰ NACI ਦੀਆਂ ਸਿਫਾਰਿਸ਼ਾਂ ਦੀ ਪਾਲਣਾ ਕਰੇ ਤੇ ਉਹਨਾਂ ਨੂੰ ਕਦੋਂ ਰੋਲ ਆਊਟ ਕੀਤਾ ਜਾਣਾ ਤੇ ਓਮਿਕਰੋਨ ਵੇਰੀਐਂਟ ਦੇ ਕਾਰਕ ਕਿਵੇਂ ਸ਼ਾਮਲ ਨੇ। ਮਾਰਕੋ ਮੈਂਡੀਚੀਨੋ ਜਨਤਕ ਸੁਰੱਖਿਆ ਮੰਤਰੀ ਓਮਿਕਰੋਨ ਕੋਵਿਡ ਦਾ ਮੁਕਾਬਲਾ ਕਰਨ ਲਈ ਸਰਹੱਦੀ ਉਪਾਅ ਬਾਰੇ ਕਹਿ ਰਹੇ ਨੇ। US ਯਾਤਰੀਆਂ ਤੇ ਜ਼ਮੀਨੀ ਸਰਹੱਦਾਂ ਤੱਕ ਇਹਨਾਂ ਉਪਾਵਾਂ ਦਾ ਵਿਸਥਾਰ ਕਰਨ ਬਾਰੇ ਜਨਤਕ ਸਿਹਤ ਅਧਿਕਾਰੀ ਸਲਾਹ ਤੇ ਵਿਚਾਰ ਵੀ ਕਰ ਰਹੇ ਨੇ। In terms of boosters, our first priority is following the recommendations of NACI, of the experts in terms of when they should happen, what's the impact of the Omicron variant on that. There is not an issue about quantity of vaccines. We have lots of vaccines for boosters in Canada. We're receiving more into the new year. We are fine in terms of quantity. The issue is what is the best recommendation for people to get those boosters and when. With regards to the mandatory testing for those transiting through listed countries who are coming back to Canada, their pre-departure tests are no longer valid from those listed countries. Right. So they'll have to acquire a test from a third country that is not listed, effective today. And then with regards to the mandatory testing for all flights and all passengers, with the exception of those coming from the United States, will be coming in the very short term. And what's the likelihood of expanding that to cover flights coming from the States or even the land border? Well, as always, we're going to continue to get our advice from public health care officials, and just given that this is a new variant of concern, that advice is being watched very closely and in real time. ਫੈਡਰਲ ਸਰਕਾਰ ਕੈਨੇਡੀਅਨਸ ਨੂੰ ਇਸ ਹੌਲੀਡੇ ਸੀਜ਼ਨ ਕੌਮਾਂਤਰੀ ਟਰੈਵਲ ਤੋਂ ਸਿੱਧਾ ਵਰਜ ਨਹੀਂ ਰਹੀ ਪਰ ਨਾ ਹੀ ਖੁੱਲ੍ਹ ਕੇ ਕੈਨੇਡੀਅਨਸ ਨੂੰ ਘੁੰਮਣ ਫਿਰਨ ਦੀ ਮਨਜ਼ੂਰੀ ਹੀ ਦੇ ਰਹੀ ਹੈ। ਸਰਕਾਰ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਓਮਿਕਰੋਨ ਵੇਰੀਐਂਟ ਤੇਜ਼ੀ ਨਾਲ ਫੈਲਣ ਕਾਰਨ ਖਤਰਾ ਤੇ ਅਸਥਿਰਤਾ ਜਾਰੀ ਹੈ। ਜਾਰੀ ਕੀਤੀ ਗਈ ਅਪਡੇਟ ਦੇ ਵਿੱਚ ਸਿਹਤ ਮੰਤਰੀ ਜੀਨ ਜੂਇਸ ਡਕਲਸ ਕੈਨੇਡੀਅਨਸ ਨੂੰ ਬਸ ਇਹ ਕਹਿਣ ਤੋਂ ਝਿਜਕ ਗਏ ਕਿ ਘਰ 'ਚ ਹੀ ਰਹੋ, ਪਰ ਉਹਨਾਂ ਸਮੁੰਦਰੋਂ ਪਾਰ ਛੁੱਟੀਆਂ ਉੱਤੇ ਜਾਣ ਨਾਲ ਜੁੜੀਆਂ ਤਲਖ ਹਕੀਕਤਾਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਜ਼ਰੂਰ ਕੀਤੀ। ਉਹਨਾਂ ਆਖਿਆ ਕਿ ਉਹ ਟਰੈਵਲ ਕਰਨ ਦੀ ਯੋਜਨਾ ਬਣਾ ਰਹੇ ਲੋਕਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਦੁਨੀਆ ਵਿੱਚ ਕਿਤੇ ਵੀ ਚੀਜ਼ਾਂ ਤੇ ਹਾਲਾਤ ਤੇਜ਼ੀ ਨਾਲ ਬਦਲ ਸਕਦੇ। ਉਹਨਾਂ ਅੱਗੇ ਆਖਿਆ ਕਿ ਜਦੋਂ ਗੱਲ ਵਿਦੇਸ਼ ਟਰੈਵਲ ਕਰਨ ਦੀ ਆਉਂਦੀ ਹੈ ਤਾਂ ਚੀਜ਼ਾਂ ਹੋਰ ਗੁੰਝਲਦਾਰ ਹੋ ਜਾਂਦੀਆਂ ਨੇ। ਉਹਨਾਂ ਆਖਿਆ ਕਿ ਜੇ ਹਾਲਾਤ ਵਿਗੜ ਗਏ ਤਾਂ ਪਹਿਲਾਂ ਵਾਂਗ ਹੀ ਪਾਬੰਦੀਆਂ ਲੱਗਣਗੀਆਂ, ਡਿਲੇਜ਼ ਹੋਣਗੀਆਂ ਤੇ ਕੁਆਰੰਟਾਈਨ ਦਾ ਸਿਲਸਿਲਾ ਮੁੜ ਸ਼ੁਰੂ ਹੋਵੇਗਾ। ਓਮਿਕਰੋਨ ਦੇ ਤੇਜ਼ੀ ਨਾਲ ਫੈਲਣ ਕਾਰਨ ਕੈਨੇਡਾ ਪਹਿਲਾਂ ਹੀ ਕਈ ਅਫਰੀਕੀ ਦੇਸ਼ਾਂ ਦੇ ਨਾਗਰਿਕਾਂ ਦੇ ਕੈਨੇਡਾ ਆਉਣ ਤੇ ਰੋਕ ਲਗਾ ਚੁੱਕਿਆ ਹੈ। We are announcing today is that all air travelers coming from outside Canada, apart from the United States, will now need to be tested at the airport in which they are landing in Canada, whether they are vaccinated or unvaccinated. They will then need to isolate themselves until they get the result of their test.
Obviously, those that come to Canada and are not vaccinated from anywhere in the world need to do a quarantine of 14 days, as it has always been the case, and do a test both on day 1 and on day 8. The third measure is, as we prepare for a possible extension of that last measure to all travelers by land and by air coming from the United States, we will be working with provinces and territories to see how that could be done. We don't know if it would need to be done, or whether it could be done if the situation evolves and requires such a policy to be implemented. And on that, I will be having a meeting with all of my provincial and territorial colleagues in about 2 hours from now to share those measures and to see how we can prepare for other eventualities. This measure, this call that we are making, is to ask NACI to provide quick guidance on whether we should revise national standards, national attitudes and actions on the use of boosters across Canada in the context of the new Omicron variant. Now, let us also remind Canadians that those rules have always changed over the last 20 months, and change and will continue to change as the situation evolves. So this is what we are doing today. It may well be that as we gain time, we find that the new variant is of less concern than what some experts might be fearing, but the situation might also evolve differently. So we're reminding Canadians that travel rules and border rules in particular can always change, and that involves both testing and quarantine measures, and we will be watching the situation, as all Canadians will do, over the next days and weeks. ਤੇ ਦੂਜੇ ਪਾਸੇ ਕੈਨੇਡਾ ਹੁਣ ਸਾਊਥ ਅਫਰੀਕਾ ਵਿੱਚ ਮਾਨਤਾ ਪ੍ਰਾਪਤ ਲੈਬੋਰੇਟਰੀ ਤੋਂ ਕਰਵਾਏ ਗਏ ਕੋਵਿਡ ਦੇ ਮੋਲੀਕਿਊਲਰ ਟੈਸਟ ਨੂੰ ਸਵੀਕਾਰ ਕਰੇਗਾ। ਓਮਿਕਰੋਨ ਵੇਰੀਐਂਟ ਦੇ ਫੈਲਾਅ ਨੂੰ ਰੋਕਣ ਦੇ ਲਈ ਕੈਨੇਡਾ ਨੇ ਕਈ ਤਰ੍ਹਾਂ ਦੀਆਂ ਯਾਤਰਾ ਪਾਬੰਦੀਆਂ ਲਗਾਈਆਂ ਨੇ, ਪਰ 10 ਦੱਖਣੀ ਅਫਰੀਕੀ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਯਾਤਰੀਆਂ ਲਈ ਕਿਸੇ ਤੀਸਰੇ ਦੇਸ਼ ਤੋਂ ਕੋਵਿਡ ਟੈਸਟ ਕਰਵਾ ਕੇ ਆਉਣ ਵਾਲੀ ਸ਼ਰਤ ਦੀ ਕਈ ਪਾਸਿਓਂ ਆਲੋਚਨਾ ਹੋ ਰਹੀ ਸੀ। ਡਾਕਟਰਸ ਤੇ ਮੁਸਾਫਰਾਂ ਤੋਂ ਇਲਾਵਾ ਵਿਸ਼ਵ ਸਿਹਤ ਸੰਗਠਨ ਵੱਲੋਂ ਵੀ ਸਰਕਾਰ ਤੇ ਇਸ ਨਿਯਮ ਨੂੰ ਤਬਦੀਲ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ। ਜਾਰੀ ਇੱਕ ਨਵੀਂ ਟਰੈਵਲ ਐਡਵਾਈਜ਼ਰੀ ਦੇ ਮੁਤਾਬਿਕ ਕੈਨੇਡਾ ਨੇ ਯਾਤਰਾ ਤੋਂ ਪਹਿਲਾਂ ਦੇ ਕੋਵਿਡ ਟੈਸਟ ਨੂੰ ਕਿਸੇ ਤੀਸਰੇ ਦੇਸ਼ ਤੋਂ ਕਰਵਾਏ ਜਾਣ ਵਾਲੀ ਸ਼ਰਤ ਨੂੰ ਹਟਾ ਦਿੱਤਾ ਹੈ। ਇਹ ਛੋਟ ਅਗਲੇ ਸਾਲ 7 ਜਨਵਰੀ ਤੱਕ ਜਾਰੀ ਰਹੇਗੀ ਅਤੇ ਸਾਊਥ ਅਫਰੀਕਾ ਤੋਂ ਕੈਨੇਡਾ ਆਉਣ ਵਾਲੀਆਂ ਸਾਰੀਆਂ ਅਸਿੱਧੀਆਂ ਉਡਾਨਾਂ ਤੇ ਲਾਗੂ ਹੋਵੇਗੀ। 10 ਅਫਰੀਕੀ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਵਿਦੇਸ਼ੀ ਯਾਤਰੀਆਂ ਤੇ ਲੱਗੇ ਬੈਨ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਕੋਵਿਡ ਦੇ ਓਮਿਕਰੋਨ ਵੇਰੀਐਂਟ ਕਾਰਨ ਕੈਨੇਡਾ, US, UK ਤੇ ਕੁਝ ਹੋਰ ਦੇਸ਼ਾਂ ਨੇ ਅਫਰੀਕਾ ਵਿਸ਼ੇਸ਼ ਯਾਤਰਾ ਪਾਬੰਦੀਆਂ ਲਗਾਈਆਂ ਹੋਈਆਂ ਹਨ, ਜਦਕਿ ਇਹ ਵੇਰੀਐਂਟ 50 ਤੋਂ ਵੱਧ ਦੇਸ਼ਾਂ ਵਿੱਚ ਡਿਟੈਕਟ ਹੋ ਚੁੱਕਿਆ ਹੈ, ਪਰ ਬਹੁਤ ਥੋੜੇ ਦੇਸ਼ਾਂ ਨੇ ਕੈਨੇਡਾ ਵਰਗੀਆਂ ਰੋਕਾਂ ਲਗਾਈਆਂ ਹਨ। ਵਿਸ਼ਵ ਸਿਹਤ ਸੰਗਠਨ ਦੇ ਮੁਖੀ ਟੇਡਰੋਸ ਐਡਨੋਮ ਗੈਬਰੀਏਸਸ ਨੇ ਇੱਕ ਟਵੀਟ ਵਿੱਚ ਸਾਊਥ ਅਫਰੀਕਾ ਦੇਸ਼ਾਂ ਤੇ ਲੱਗੀਆਂ ਪਾਬੰਦੀਆਂ ਨੂੰ ਨਿਰਾਸ਼ਾਜਨਕ ਤੇ ਮਾਯੂਸ ਕਰਨ ਵਾਲੀਆਂ ਵੀ ਆਖਿਆ। ਤੇ ਨਾਲ ਹੀ ਪਬਲਿਕ ਹੈਲਥ ਏਜੰਸੀ ਆਫ ਕੈਨੇਡਾ PHAC ਦੇ ਵੱਲੋਂ ਜਾਰੀ ਨਵੀਂ ਕੋਵਿਡ ਮਾਡਲਿੰਗ ਦੇ ਅਨੁਸਾਰ ਆਉਣ ਵਾਲੇ ਕੁਝ ਹਫ਼ਤਿਆਂ ਵਿੱਚ ਰੋਜ਼ਾਨਾ ਰਿਪੋਰਟ ਹੋਣ ਵਾਲੇ ਕੋਵਿਡ ਕੇਸਾਂ ਦੀ ਗਿਣਤੀ ਕਾਫੀ ਉੱਪਰ ਜਾ ਸਕਦੀ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਭਵਿੱਖ ਵਿੱਚ ਕਿੰਨੇ ਕੇਸ ਰਿਪੋਰਟ ਹੋਣ ਦੀ ਸੰਭਾਵਨਾ ਪੈਦਾ ਹੋ ਸਕਦੀ ਹੈ, ਪਰ ਹੈਲਥ ਏਜੰਸੀ ਦੇ ਅਨੁਸਾਰ ਮੌਜੂਦਾ ਰੋਜ਼ਾਨਾ 3300 ਕੇਸ ਨਾਲੋਂ ਵਾਧਾ ਹੋਣਾ ਮੁਮਕਿਨ ਹੈ, ਕਿਉਂਕਿ ਕੈਨੇਡਾ ਵਿੱਚ ਨਵੀਆਂ ਇਨਫੈਕਸ਼ਨਸ ਵਿੱਚ ਵਾਧੇ ਦੀ ਰਫ਼ਤਾਰ ਭਾਵੇਂ ਧੀਮੀ ਹੈ, ਪਰ ਵਾਧਾ ਨਿਰੰਤਰ ਹੋ ਰਿਹਾ ਹੈ। ਇੱਕ ਮਰੀਜ਼ ਰਾਹੀਂ ਹੋਰ ਲੋਕਾਂ ਵਿੱਚ ਇਨਫੈਕਸ਼ਨ ਦੀ ਔਸਤ ਸੰਭਾਵਨਾ ਦਰਸਾਉਂਦਾ RT ਵੀ ਹੁਣ 1 ਹੋ ਗਿਆ। ਇਸ ਦਾ ਅਰਥ ਹੈ ਕਿ ਮਹਾਮਾਰੀ ਇੱਕ ਵਾਰ ਫਿਰ ਵਧਣ ਵਾਲੇ ਪਾਸੇ ਨੂੰ ਹੋ ਗਈ ਹੈ। ਸਾਊਥ ਅਫਰੀਕਾ ਦੇ ਵਿੱਚ ਓਮਿਕਰੋਨ ਦੇ ਡਿਟੈਕਟ ਹੋਣ ਅਤੇ ਕੇਸਾਂ ਵਿੱਚ ਵਾਧਾ ਹੋਣ ਦਾ ਹਵਾਲਾ ਦਿੰਦਿਆਂ ਹੈਲਥ ਏਜੰਸੀ ਨੇ ਕਿਹਾ ਕਿ ਜੇ ਇਹ ਓਮਿਕਰੋਨ ਵੇਰੀਐਂਟ ਕੈਨੇਡਾ ਵਿੱਚ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਲੈਂਦਾ ਤੇ ਫੈਲਾਅ ਦਾ ਮੌਜੂਦਾ ਪੱਧਰ ਬਰਕਰਾਰ ਰਹਿੰਦਾ ਤਾਂ ਰੋਜ਼ਾਨਾ ਰਿਪੋਰਟ ਹੋਣ ਵਾਲੇ ਕੋਵਿਡ ਮਾਮਲੇ ਚੌਗਣੇ ਯਾਨੀ ਰੋਜ਼ਾਨਾ 12000 ਤੱਕ ਕੋਵਿਡ ਮਾਮਲੇ ਰਿਪੋਰਟ ਹੋ ਸਕਦੇ। ਪਬਲਿਕ ਹੈਲਥ ਏਜੰਸੀ ਆਫ ਕੈਨੇਡਾ ਅਨੁਸਾਰ ਓਮਿਕਰੋਨ ਵਾਇਰਸ ਦੀ ਵਧੇਰੇ ਤੇਜ਼ੀ ਨਾਲ ਫੈਲਣ ਦੀ ਸੰਭਾਵਨਾ ਤੇ ਵੈਕਸੀਨ ਦੇ ਅਸਰ ਵਿੱਚ ਘਾਟ ਹੋ ਸਕਣ ਦੀ ਸੰਭਾਵਨਾ ਕਾਰਨ ਨਵੇਂ ਕੇਸਾਂ ਦੇ ਵਿੱਚ ਵਾਧਾ ਹੋਣ ਦਾ ਖਦਸ਼ਾ ਹੈ। ਕੋਵਿਡ ਵੈਕਸੀਨਾਂ ਦੇ ਓਮਿਕਰੋਨ ਉੱਪਰ ਪ੍ਰਭਾਵਸ਼ਾਲੀ ਹੋਣ ਬਾਰੇ ਫਿਲਹਾਲ ਰਿਵਿਊ ਕੀਤਾ ਜਾ ਰਿਹਾ ਹੈ।
ਨਾਲ ਹੀ BC ਦੇ ਵਿੱਚ COVID-19 ਦੇ ਨਵੇਂ ਵੇਰੀਐਂਟ ਓਮਿਕਰੋਨ ਸੰਬੰਧੀ ਮਾਡਲਿੰਗ ਦੇ ਅੰਕੜੇ ਸਾਂਝੇ ਕੀਤੇ ਗਏ ਨੇ। ਇਸ ਦੌਰਾਨ ਦੱਸਿਆ ਗਿਆ ਕਿ ਓਮਿਕਰੋਨ ਵੇਰੀਐਂਟ ਦੇ ਫੈਲਾਅ ਦੇ ਮੱਦੇਨਜ਼ਰ ਇਸ ਰੁੱਤ ਵਿੱਚ ਪ੍ਰਤੀ ਦਿਨ 2000 ਤੱਕ COVID-19 ਮਾਮਲੇ ਰਿਪੋਰਟ ਹੋ ਸਕਦੇ ਆ। सूबे की प्रोविंशियल सेहत ऑफिसर डॉक्टर बोनी हैनरी ने इस संबंधी जानकारी दी। उन्होंने दस्सिया कि सूबे में फिलहाल करीब 100% मामले डेल्टा वेरिएंट के ही रिपोर्ट हो रहे हैं। डॉक्टर बोनी हैनरी ने कहा कि इस वेरिएंट की कम्यूनिटी ट्रांसमिशन होनी शुरू हो गई है तो आउंदे दिनों में इसके मामले वधने शुरू हो जाएंगे। अधिकारियों का कहना है कि इस वेरिएंट के नाल पीड़ित हुए लोगों की उम्र 5 तो 72 साल के दरमियान की है। हाल ही में सामने आए 20 वायरस पीड़ितों संबंधी दस्सिया गया कि उन्होंने बीते कुछ दिनों के विच नाइजीरिया, दक्षिणी अफ्रीका, इजिप्ट, ईरान, मैक्सीको, जर्मनी, पुर्तगाल और अमेरिका की यात्रा की सी। हुण असिद्धे तौर पर कहा जा रहा है कि यात्रावां बंद कीतियां जाण। वर्क फ्रॉम होम भी कई प्रोविंसेस वालों कहा गया। कई प्रोविंसेस वालों क्रिसमस दीयां छुट्टियां नूं ध्यान नाल मनाउण दी गल कीती गई है। कईयां वल्लों कहा गया कि बाहर घूमण गए तां क्वारंटीन करना लाजमी होवेगा। हुण इह तुहाडे ते डिपेंड करदा कि तुसीं किस तरह दे नाल सावधानी वरतदे हो, किस तरह दे नाल गाइडलाइनस नूं देखदे हो, किस तरह गाइडलाइनस नूं समझदे हो। तो गाइडलाइनस की पालना करनी ना भुल्लिओ। अपनी ते अपने परिवार की ते अपने आले दुआले की सुरक्षा तुहाडे हत्थ दे विच है। तुसीं इसे तरह ही अपनी गाइडलाइनस नूं फॉलो करते रहो। वैक्सीनेटेड आदमियां दे वैक्सीनेटेड व्यक्तियों के ग्रुप दे विच ही बैठो ताकि तुहानूं पता होवे कि तुसीं सुरक्षित हो ते तुहाडे नाल दे सुरक्षित ने। असीं इन्फॉर्मेशन तुहाडे तक इसे तरह पहुँचाते रहांगे। देखते रहो साझा टीवी ते मैनूं अर्शदीप नूं दिओ इजाजत। सत श्री अकाल। Please subscribe our channel and press the bell icon ताकि कोई भी नवी अपडेट तुझे बिल्कुल भी मिस ना करो।